ਸੋ ਅੱਜ ਸਾਡੇ ਸਿਤਾਰੇ ਨੇ ਅਰਸ਼ਦੀਪ ਸਿੰਘ ਸਾਡੇ ਹੀਰੋ ਨੇ ਮੋਹਾਲੀ ਪਹੁੰਚੇ ਨੇ ਸਾਡੇ ਚੈਂਪੀਅਨ ਨੇ ਤੇ ਜ਼ੋਰਦਾਰ ਸਵਾਗਤ ਉਹਨਾਂ ਦੇ ਆਉਣ ਤੇ ਕੀਤਾ ਜਾ ਰਿਹਾ ਹੈ। ਨੱਚਣਾ ਗਾਉਣਾ ਹੋ ਰਿਹਾ ਹੈ, ਢੋਲ ਵੱਜ ਰਿਹਾ ਤੇ ਲੋਕੀ ਨੱਚ ਰਹੇ ਨੇ, ਖੁਸ਼ੀ ਦਾ ਇਜ਼ਹਾਰ ਕਰ ਰਹੇ ਨੇ ਤਾਂ ਪਰਿਵਾਰਕ ਮੈਂਬਰ ਪਹੁੰਚੇ ਹੋਏ ਨੇ, ਸਮੂਹ ਰਿਸ਼ਤੇਦਾਰ ਪਹੁੰਚੇ ਹੋਏ ਨੇ। ਇੱਕ ਖੁਸ਼ੀ ਹੈ ਆਪਣੇ ਪੁੱਤਰ ਦੇ ਆਉਣ ਤੇ, ਇੱਕ ਪੁੱਤਰ ਹੋਣ ਤੋਂ ਪਹਿਲਾਂ ਇੱਕ ਖਿਡਾਰੀ ਜੋ ਦੇਸ਼ ਦੇ ਲਈ ਖੇਡੇ ਤੇ ਦੇਸ਼ ਦੀ ਝੋਲੀ ਉਹਨਾਂ ਨੇ ਟਰਾਫੀ ਪਾਈ, ਵਿਸ਼ਵ ਕੱਪ ਚੈਂਪੀਅਨਸ਼ਿਪ ਦੀ ਟਰਾਫੀ T20 ਦੀ ਪਾਈ ਹੈ ਝੋਲੀ ਤੇ ਇੱਕ ਮਾਣ ਹੈ ਆਪਣੇ ਪੁੱਤਰ ਤੇ। ਸੋ ਵੱਡੀ ਗਿਣਤੀ ਦੇ ਵਿੱਚ ਲੋਕਾਂ ਵੱਲੋਂ ਆਖਿਰਕਾਰ ਅਰਸ਼ਦੀਪ ਜਿਹੜਾ ਕੈਮਰਿਆਂ 'ਚ ਘਿਰੇ ਹੋਏ ਨੇ ਪਰ ਕੁਝ ਵੀ ਕਹਿਣ ਤੋਂ ਇਨਕਾਰੀ ਨੇ। ਸੋ ਮੀਡੀਆ ਦੇ ਕੈਮਰਿਆਂ ਵਿੱਚ ਘਿਰੇ ਹੋਏ ਅਰਸ਼ਦੀਪ ਸਿੰਘ, ਕੁਝ ਵੀ ਕਹਿਣਾ ਕਹਾਉਣਾ ਸੌਖਾ ਨਹੀਂ ਹੈ ਇਸ ਵੇਲੇ ਕਿਉਂਕਿ ਭੀੜ ਬਹੁਤ ਹੈ, ਰੌਲਾ ਬਹੁਤ ਹੈ, ਲੋਕਾਂ ਦੇ ਵਿੱਚ ਉਤਸ਼ਾਹ ਹੀ ਇੰਨਾ ਹੈ। ਸੋ ਫਿਲਹਾਲ ਇੱਥੋਂ ਵਿਕਟਰੀ ਮਾਰਚ ਕੱਢਿਆ ਜਾਏਗਾ, ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਨੇ। ਸੋ ਵਿਕਟਰੀ ਮਾਰਚ, ਸ਼ੁਕਰੀਆ ਕਰਨਾ ਚਾਹੁੰਗਾ ਸਾਰਿਆਂ ਦਾ। ਵਿਜੇ ਮਾਰਚ ਪਰਿਵਾਰ ਦਾ ਰੋਲ ਕਿਵੇਂ ਦੇਖਦੇ ਹੋ? ਬਹੁਤ ਖੁਸ਼ ਹੈ ਜੀ, ਬਹੁਤ ਖੁਸ਼ ਹੈ ਸਾਰੇ ਤੇ ਬਹੁਤ ਵਧੀਆ ਲੱਗ ਰਿਹਾ। ਖਾਸ ਕਰਕੇ ਇੱਕ ਮਾਹੌਲ ਲਈ ਬੜੀ ਅਹਿਮ ਭੂਮਿਕਾ ਹੁੰਦੀ ਹੈ, ਕਿਵੇਂ ਤੁਸੀਂ ਕੀ ਹੋਵੇ ਆ ਕੇ ਚਲੋ ਇਹ ਤਾਂ ਮਹਿਮਾਨ ਨੇ ਬੜੀ ਦੁਨੀਆ ਬੋਲਣਾ ਇਹਨਾਂ ਨੂੰ ਸਹਿਯੋਗ
ਅਸੀਂ ਬਹੁਤ ਖੁਸ਼ ਹਾਂ ਅੱਜ ਸਾਡਾ ਮਤਲਬ ਅਸੀਂ ਖੁਸ਼ੀ ਬਿਆਨ ਨਹੀਂ ਕਰ ਸਕਦੇ ਇੰਨੇ ਅਸੀਂ ਖੁਸ਼ ਹਾਂ ਸਾਰਾ ਦੇਸ਼ ਖੁਸ਼ ਹੈ ਕਿ ਅੱਜ ਛੋਟੇ ਜਿਹੇ ਬੱਚੇ ਨੇ ਇੰਨਾ ਵੱਡਾ ਮੁਕਾਮ ਹਾਸਲ ਕੀਤਾ ਹੈ ਬਹੁਤ ਜ਼ਿਆਦਾ ਸਾਨੂੰ ਖੁਸ਼ੀ ਹੋ ਰਹੀ ਹੈ ਬਿਆਨ ਨਹੀਂ ਕਰ ਸਕਦੇ ਅਸੀਂ ਮੈਂ ਬਹੁਤ ਖੁਸ਼ ਹਾਂ ਬਹੁਤ ਪ੍ਰਾਊਡ ਫੀਲ ਹੁੰਦਾ ਕਿ ਅੱਜ ਇਸ ਮੁਕਾਮ ਤੇ ਪਹੁੰਚੇ ਸੋ ਮੈਂ ਬਹੁਤ ਪ੍ਰਾਊਡ ਫੀਲ ਕਰਦੀ ਹਾਂ ਬਹੁਤ ਖੁਸ਼ ਹੈ ਤਰੀਕੇ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਵੀ ਬੋਲਦੇ ਨੇ ਸਾਰੇ ਆਨਰ ਕਰਦੇ ਨਜ਼ਰ ਆਉਂਦੇ ਨੇ ਅੱਜ ਪਿਆਰ ਭਰਿਆ ਲੋਕਾਂ ਨੇ ਫੈਨਸ ਨੇ ਸਵਾਗਤ ਕੀਤਾ ਬਹੁਤ ਬਹੁਤ ਖੁਸ਼ੀ ਹੁੰਦੀ ਹੈ ਮਤਲਬ ਦਿਲ ਵੀ ਭਰਦਾ ਕਿ ਇੰਨਾ ਜ਼ਿਆਦਾ ਪਿਆਰ ਮਿਲ ਰਿਹਾ ਸਾਰਿਆਂ ਤੋਂ ਬਹੁਤ ਖੁਸ਼ੀ ਵਾਲਾ ਮੌਕਾ ਅਸੀਂ ਮਨਾ ਰਹੇ ਖੁਸ਼ੀ ਬਸ ਗਲੀਆਂ ਚ ਖੇਡ ਕੇ ਇੱਕ ਗਰਾਊਂਡ ਤੇ ਪਹੁੰਚਣਾ ਇੰਟਰਨੈਸ਼ਨਲ ਪਹੁੰਚਣਾ ਫਿਰ ਸਿਰਫ ਕੀ ਕਹੋਗੇ ਆਪਣੇ ਫੈਨਸ ਨੂੰ ਥੈਂਕ ਯੂ ਕਰਨਾ ਚਾਹੁੰਗਾ ਸਾਰਿਆਂ ਦਾ ਬਹੁਤ ਬਹੁਤ ਥੈਂਕ ਯੂ ਸਪੋਰਟ ਕਰਨ ਲਈ ਬਹੁਤ ਬਹੁਤ ਸ਼ੁਕਰੀਆ ਸੋ ਬਿਲਕੁਲ ਇਹ ਜਿਹੜਾ ਅਰਸ਼ਦੀਪ ਸਿੰਘ ਸੀ ਜਿਹੜੇ ਅੱਜ ਚਰਚਾ ਕਰ ਰਹੇ ਸੀਗੇ ਅੱਜ ਅਰਸ਼ਦੀਪ ਸਿੰਘ ਹੋਣਾ ਨੇ ਜਿਹੜੀ ਅੱਜ ਇੱਥੇ ਫੈਨਸ ਨਾਲ ਗੱਲ ਕੀਤੀ ਬਿਲਕੁਲ ਇਹ ਜੋ ਪਲ ਹੈ ਪਰਿਵਾਰਕ ਮੈਂਬਰਾਂ ਦੇ ਲਈ ਪ੍ਰਸ਼ੰਸਕਾਂ ਦੇ ਲਈ ਇਹ ਸ਼ਬਦਾਂ ਦੇ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ ਕਿਉਂਕਿ ਪੁੱਤ ਦੀ ਕਾਮਯਾਬੀ ਹੈ ਤਾਂ ਜਿਹੜੇ ਅਧਿਆਪਕ ਨੇ ਉਹ ਵੀ ਆਪਣੇ ਵਿਦਿਆਰਥੀ ਤੇ ਮਾਣ ਕਰ ਰਹੇ ਨੇ ਅੱਜ ਸੋ ਸ਼ਬਦਾਂ ਦੇ ਵਿੱਚ ਇਸ ਖੁਸ਼ੀ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ ਪਰ ਤਸਵੀਰਾਂ ਬੇਹੱਦ ਮਾਣ ਵਾਲੀਆਂ ਨੇ ਜਜ਼ਬੇ ਵਾਲੀਆਂ ਨੇ ਜਨੂਨ ਵਾਲੀਆਂ ਨੇ ਅਰਸ਼ਦੀਪ ਤੋਂ ਸਿੱਖਣ ਵਾਲੀਆਂ ਤਸਵੀਰਾਂ ਅੱਜ ਸਾਡਾ ਜਿੰਨਾ ਨੌਜਵਾਨ ਵਰਗ ਹੈ ਉਹਨਾਂ ਨੂੰ ਅਰਸ਼ਦੀਪ ਤੋਂ ਸੇਧ ਲੈਣ ਦੀ ਲੋੜ ਹੈ ਸੋ ਸਾਨੂੰ ਮਾਣ ਹੈ ਅਰਸ਼ਦੀਪ ਤੇ ਉਸਦੇ ਪੰਜਾਬੀ ਹੋਣ ਤੇ ਪੰਜਾਬ ਦੇ ਪੁੱਤਰ ਹੋਣ ਤੇ ਪੰਜਾਬੀ ਕਿਸੇ ਵੀ ਖੇਤਰ ਦੇ ਵਿੱਚ ਹੋਣ ਝੰਡੇ ਜ਼ਰੂਰ ਕੱਢਦੇ ਨੇ ਪੰਜਾਬ ਦਾ ਨਾਮ ਭਾਰਤ ਦਾ ਨਾਮ ਰੋਸ਼ਨ ਜ਼ਰੂਰ ਕਰਦੇ ਨੇ ਸੋ ਵਿਕਟਰੀ ਮਾਰਚ ਦੀਆਂ ਤਸਵੀਰਾਂ ਅਰਸ਼ਦੀਪ ਸਿੰਘ ਦੇ ਵਿਕਟਰੀ ਮਾਰਚ ਦੀਆਂ ਸੋ ਵੱਡੀ ਗਿਣਤੀ ਦੇ ਵਿੱਚ ਫੈਨਸ ਪਹੁੰਚੇ ਢੋਲ ਦੀ ਥਾਪ ਤੇ ਨੱਚ ਗਾ ਕੇ ਅਰਸ਼ਦੀਪ ਦਾ ਸਵਾਗਤ ਕੀਤਾ ਗਿਆ